स्टेरॉयड क्यों यूज किया जाता है, की परपस की है इनका। बॉडी बिल्डिंग ते नेचुरल का नाम है, नेचुरल वर्कआउट का नाम है, गेम का नाम है, ते इन्दे चे टेस्टोस्टेरोन प्रोपोनेट फलाना टमकाना इधर उधर ए क्यों यूज किए जाते हैं। हालांकि पता है इनके नुकसान भी इन्ने वे, फिर इनू की ना लेंदे वे जहर नु अपने अंदर इंजेक्ट किया जाता है क्यों। बॉडी बिल्डिंग जेडे ने स्टीरॉयड इस वास्ते यूज करते हैं कि ताड़े जेडे फैट सेल्स तुसी ट्रेनिंग दे नाल यूटिलाइज नहीं करवा सकते, वो तानू ट्रेनिंग दे नाल ते खैर होंदे ने, बाकी बड़ा टाइम लगता है ते वो जरा जल्दी हो जाते हैं ताड़े फैट सेल्स जेडे ने उन्होंने जाके एक्टिव करते हैं ते वो एनर्जी दी फॉर्म जो तुसी यूटिलाइज करवा लेंदे हो। तो स्टीराइड ऐसे वास्ते यूज किया जाता है कि जेड जिथे ताड़े फैट सेल्स और तुसी ट्रेनिंग नाल खत्म नहीं कर पा रहे होते उथे वो जाके वो हेल्प ले लेंदे ने उन्दे तो स्टीराइड दी, तो तुसी ज्यादा नहीं रिप्ड खूबसूरत नजर आंदे हो। कंपटीशन दे उते यही हुंदा है ना कि तुसी मुकाबला अगर खेलना है गया ते सब तो ज्यादा श्रेडिड लगो, ताड़ी स्किन क्वालिटी अच्छी होनी चाहिए है, ते ना मसल ज्यादा बड़े होन ते कट ज्यादा होन, ते वो तिने चीजा नहीं देखो स्टीराइड ना, करता है। नहीं आर्नर जरा है गया ओनू बहुत ज्यादा कि ना लेंदे प्रेफर किया जाता है बॉडी बिल्डिंग के लिहाज के नाल, ठीक है। लेकिन उन्हें सिर्फ अपने दे विच अपने एक इंटरव्यू दे विच उन्हें कन्वेंस किया है कि मैं सिर्फ टैबलेट यूज की थी एक दफा, तो उनका हरजाना मैं हूं भुगत रहा वा, मैं अपनी जवानी दे विच वो चीज यूज की है ते टैबलेट फॉर्म विच, ते ओदा असर मेनू हूं नजर आ रहा है, जिदी मैनू सर्जरी करवानी पई है, सर्जरी करवा के भी वो असरात मैंने निकलवा सकिया। जब वो इस चीज नू क्या रिकमेंड कर रहे है कि यह चीज बहुत खतरनाक है इन्हें तो परहेज करो, लेकिन साढ़े इतने कोचिज कहते वे कि गल बाद चो स्टफ पहले, स्टफ कह लो साइकिल कह लो, ये चैनल अपने अपना नाम दिता है इन स्टीरोयड नू। ए क्यों किया जाता है जब एथलीट चैंपियंस जेड़े है वो कहते वे कि इनू ना लवो, क्योंकि लास्ट टाइम जी मैं कॉन्फ्रेंस अटेंड की विच भी सारा यही प्रोफेसर आए सी बड़ी बड़ी यूनिवर्सिटीज के बड़े बड़े कि नाल कॉलेजों के जेडे मशहूर प्रोफेसर है वे, वो आके दसते पे वे इन बारे स्टफ के बारे साइकिल के बारे सप्लीमेंट के बारे हर चीज दसते पे वे, ते असी इस चीज नू क्यों नहीं समझ पा रहे। ताड़ी दे जिंदगी एक गुजर चुकी है इस फील्ड दे विच, ताड़ा बहुत तजर्बा है, तुसी इस चीज नू, मैं भी ताड़ी वीडियो देखना वा ते तुसी भी इस चीज नू कहंदे हो कि इन्दे तो परहेज करो इनू मना करो, ते लोग की ताड़े कोल आंदे वे कि सानू इस दे बारे दसो डिस्कस करो साडे बारे, हालांकि तुसी ते इन्दे अगेंस्ट जांदे हो कि यह चीज नुकसान देती है, इनू लेना नहीं चाहिए, इन इंज अपने अंदर इनटेक नहीं करना इंदा, कि ताड़े कोल भी लोग आंदे वे इहो जे कि नहीं सर तुसी चलो वीडियो विच कह रहे हो सानू रियलिटी दसो कि असी यह चीज यूज करनी है ते किस तरह करिए ते क्यों करनी है, ताड़े कोल इस तरह दे कोई आंदे वे क्लाइंट वगैरह या कोई कस्टमर या कोई एक ताड़े कोल कोई पर्सन आके एज अ एडवाइस ले रहे होए, कुछ आंदे शेयर ने करो हाँ साडे नाल। बिल्कुल बिल्कुल, सगो सब तो ज्यादा आंदे ने कि सब तो ज्यादा तुसी पिछे वेख रहे हो बे ब्रिज आ रहा है, गोल्डन गेट ब्रिज आ रहा है, वो कहंदे ने अमरीका च बैठा तो स्टाफ भी अच्छा मिलता है अच्छा ते सप्लीमेंट भी अच्छा मिलता है सानू कलो, ते मैं अगर पैसे बनाना चाहवा तो बना सकना पर मैं मना कर देना, मैं नहीं भाई हर जगह तो होम लैब भी मिलता है स्टीरॉयड सप्लीमेंट भी, उतो मैं शुएब भाई का नंबर देना, शुएब मेरे टीचर ने शुएब जहूर साहब उन्हों का नंबर अच्छा देना है कि उतो जाके ले लो, वो सप्लीमेंट एक नंबर देंगे ने। दूसरा यह गया वे कि मैं यूज करवाना वा, है नहीं कि मैं नहीं करवाता है, यूज करवाना उन्होंने जिन्होंने कंपीट करना है, ते वो भी 2 साल 1.5 साल उन्होंने ना रख के जो नैचुरल ग्रोथ उन्होंने होनी शुरू हो जाती है, फिर जो लगता है कि इन्होंने अच्छा यूज होना चाहिए, पहली गल उन्नी देर च नस जाते हैं जो मैं ना करना, तो जो मैं कहना कि ट्रेनिंग से फोकस करो
ਡਾਇਟ ਤੇ ਤੇ ਆਪਣੇ ਹਾਂਜੀ ਡਿਸਿਪਲਿਨ ਚ ਆਓ ਪਹਿਲੇ। ਇਨੀ ਦੇਰ ਚੋ ਜਿਹੜੇ ਉਹ ਫਸਲੀ ਬਟੇਰੇ ਹੁੰਦੇ ਨੇ ਉਹ ਨੱਸ ਜਾਂਦੇ ਨੇ, ਸ਼ਾਇਦ ਦੋ ਤਿੰਨ ਅੱਛਾ ਟਿੱਕੇ ਨੇ, ਤਿੰਨ ਚਾਰ ਟਿੱਕੇ ਨੇ ਤੇ ਉਹ ਕੁਛ ਬਣ ਗਏ ਨੇ ਸਟੀਰ ਅੱਗੇ। ਅੱਛਾ ਹੁਣ ਤੁਸੀਂ ਪਹਿਲੇ ਗੱਲ ਕੀਤੀ ਹੈਗੀ ਹੈ ਆਰਨਡ ਦੀ, ਉਹਨੇ ਵੀ ਸਟੀਰਾਇਡ ਜਿਹੜਾ ਯੂਜ਼ ਕੀਤਾ ਸੀ 1969 'ਚ ਜਦੋਂ ਅਮਰੀਕਾ ਆਇਆ। ਉਸ ਤੋਂ ਹਾਂਜੀ ਪਹਿਲਾਂ ਜਿੰਨਾ ਵੀ ਉਹ ਉੱਥੇ ਯੂਰਪ ਦੇ ਵਿੱਚ ਖੇਡਦਾ ਰਿਹਾ, ਜਿੰਨੇ ਵੀ ਮੁਕਾਬਲੇ ਉਹ ਸਾਰੇ ਨੈਚੁਰਲ ਖੇਡਦਾ ਰਿਹਾ, ਤੇ ਹਾਂ ਅਮਰੀਕਾ ਬਿਲਕੁਲ ਜਦੋਂ ਕੈਲੀਫੋਰਨੀਆ 'ਚੋਂ ਆਇਆ ਵੇ ਲੋਸ ਐਂਜਲਸ ਦੇ ਵਿੱਚ, ਤੇ ਉੱਥੇ ਆ ਕੇ ਉਹਨੇ ਸਟੀਰਾਇਡ ਵਗੈਰਾ ਯੂਜ਼ ਕਰਨੇ ਸ਼ੁਰੂ ਕੀਤੇ ਨੇ। ਤੇ ਇਹ ਖਾਲੀ ਆਰਨਡ ਨਹੀਂ ਕਹਿੰਦਾ ਹੈਗਾ, ਤੁਸੀਂ ਜਿੰਨੇ ਵੀ ਪੁਰਾਣੇ ਬਾਡੀ ਬਿਲਡਰ ਦੇਖ ਲਓ ਉਹ ਮਨਾ ਕਰਦੇ ਨੇ, ਕਿਉਂਕਿ ਹਾਂ ਉਹਨਾਂ ਨੂੰ ਅਸਰਾਤ ਬਾਅਦ 'ਚ ਨਜ਼ਰ ਆਏ ਨੇ, ਤੇ ਬਾਡੀ ਬਿਲਡਿੰਗ ਉਹ ਸ਼ੁਰੂ ਹੀ ਇੱਥੇ ਕਰਦੇ ਨੇ। ਤੁਸੀਂ ਜਨਰੇਸ਼ਨ ਆਇਰਨ ਦੀ ਜਾ ਕੇ ਪੂਰਾ ਚੈਨਲ ਸਰਚ ਕਰੋ, ਉਹਨਾਂ ਦੀਆਂ ਵੀਡੀਓਜ਼ ਵੇਖੋ, ਜਿੰਨੇ ਵੀ ਸੀਨੀਅਰ ਤੇ IFBB ਦੇ ਜਿੰਨੇ ਵੀ ਪ੍ਰੋ ਐਥਲੀਟਸ ਨੇ ਜਿਹੜੇ ਓਲੰਪੀਆ 'ਚ ਟੋਪ 10 ਚ ਆਉਂਦੇ ਨੇ, ਉਹ ਪਹਿਲੇ ਹੀ ਸ਼ੁਰੂ ਕਰਦੇ ਨੇ ਕਿ ਬਾਡੀ ਬਿਲਡਿੰਗ ਜਿਹੜੀ ਗੇਮ ਹੈ ਉਹ ਡੇਂਜਰਸ ਗੇਮ ਹੈ, ਉਹ ਹੈਲਦੀ ਸਪੋਰਟ ਨਹੀਂ ਹੈ, ਤੇ ਸਟੀਰਾਇਡ ਬਹੁਤ ਖਤਰਨਾਕ ਨੇ। ਉਹ ਜੇ ਕਟਲਰ ਦਾ ਵੀ ਇੰਟਰਵਿਊ ਮੈਂ ਲਾਏ ਨੇ ਟੋਟੇ ਕੱਟ ਕੱਟ ਕੇ, ਉਹ ਕਹਿੰਦੇ ਕਿ ਲੋਕੀ ਸਮਝਦੇ ਨੇ ਕਿ ਜਿਹੜੇ ਪ੍ਰੋ ਐਥਲੀਟ ਨੇ ਉਹ ਜ਼ਿਆਦਾ ਸਟੀਰਾਇਡ ਕੰਜ਼ਿਊਮ ਕਰਦੇ ਨੇ, ਪਰ ਇਹ ਗਲਤ ਹੈਗਾ। ਪ੍ਰੋ ਜਿੰਨੇ ਵੀ ਅਸੀਂ ਪ੍ਰੋ ਲੈਵਲ ਤੇ ਅਸੀਂ ਲੋਕੀ ਜਿਹੜੇ ਗਏ ਹਾਂ, ਅਸੀਂ ਮਿਹਨਤ ਨਾਲ ਗਏ ਹਾਂ ਤੇ ਡਿਸਿਪਲਿਨ ਦੇ ਨਾਲ ਗਏ ਹਾਂ, ਸਟੀਰਾਇਡ ਦੇ ਨਾਲ ਬਿਲਕੁਲ ਨਹੀਂ ਗਏ ਅਸੀਂ। ਤੇ ਵਿੱਚ ਤੁਸੀਂ ਪੁੱਛਿਆ ਸੀ ਕਿ ਸਟੀਰਾਇਡ ਜਿਹੜਾ ਨਾ ਲੋਕੀ ਕਿਉਂ ਯੂਜ਼ ਕਰਦੇ ਨੇ, ਜਦੋਂ ਹੁਣ ਟੈਕਨੋਲੋਜੀ ਆ ਗਈ ਏ ਤੇ ਉਹਦਾ ਰਿਜ਼ਲਟ ਵੀ ਅੱਛਾ ਮਿਲਦਾ ਹੈ, ਮਿਹਨਤ ਵੀ ਘੱਟ ਕਰਨੀ ਪੈਂਦੀ ਏ, ਤੇ ਲੋਕੀ ਸਟੀਰਾਇਡ ਨੂੰ ਇਸਤੇਮਾਲ ਕਰਦੇ ਨੇ, ਜਿੱਥੇ ਉਹਨਾਂ ਨੂੰ 3 ਮਹੀਨੇ ਮਿਹਨਤ ਕਰਨੀ ਪੈਂਦੀ ਉੱਥੇ ਉਹਨਾਂ ਦਾ 20 ਦਿਨਾਂ 'ਚ ਕੰਮ ਸਰ ਜਾਂਦਾ ਹੈ। ਤੇ ਜਿਹੜੇ ਟ੍ਰੇਨਰ ਸਾਡੇ ਕਹਿੰਦੇ ਨੇ ਸਟਾਫ ਕਰੋ, ਉਹਨਾਂ ਨੇ ਦਿਹਾੜੀ ਲਾਣੀ ਹੈ, ਜ਼ਾਹਰੀ ਗੱਲ ਹੈ, ਅਗਰ ਤੁਹਾਨੂੰ ਉਹ ਨੈਚੁਰਲ ਖੁਰਾਕ ਦੱਸਣ ਦੇ ਤੇ ਉਹ ਫਿਰ ਦਿਹਾੜੀਆਂ ਕਿੱਥੋਂ ਲਾਉਣ ਦੇ, ਸਪਲੀਮੈਂਟ ਕਿੱਥੋਂ ਵੇਚਣ ਦੇ। ਅਗਰ ਕੋਈ ਵੀ ਤੁਸੀਂ ਡਾਕਟਰ ਕੋਲ ਜਾਂਦੇ ਹੋ, ਡਾਕਟਰ ਕਹਿੰਦਾ ਇਹ ਚੀਜ਼ਾਂ ਖਾਓ, ਤੇ ਆਮ ਲੋਕ ਵੀ ਕਹਿੰਦੇ ਨੇ ਕਿ ਇਹ ਕਿਹੜਾ ਡਾਕਟਰ ਜਿਹੜਾ ਗੋਲੀ ਟਾਫੀ ਨਹੀਂ ਦੇ ਰਿਹਾ ਸਾਨੂੰ, ਟੀਕਾ ਨਹੀਂ ਲਾਇਆ ਸਾਨੂੰ, ਉਹ ਵੀ ਘਰ ਘਾਲਦਾ। ਤੇ ਉਹ ਸਾਡੇ ਦਿਮਾਗਾਂ ਦੇ ਵਿੱਚ ਪੈ ਗਿਆ ਕਿ ਯਾਰ ਗੋਲੀ ਖਾਵਾਂਗੇ, ਸਪਲੀਮੈਂਟ ਖਾਵਾਂਗੇ ਤੇ ਸਾਡਾ ਕੁਝ ਬਣਨਾ ਨਹੀਂ ਤੇ ਨਹੀਂ ਬਣਨਾ ਹੈਗਾ। ਤੁਸੀਂ ਵੇਖ ਲਓ ਟੌਪ ਤੇ ਜਿੰਨੇ ਵੀ ਬਾਡੀ ਬਿਲਡਰ ਨੇ ਇਸ ਟਾਈਮ ਪੂਰੇ ਪਾਕਿਸਤਾਨ ਦੇ ਵਿੱਚ, ਇੰਡੀਆ 'ਚ, ਪੂਰੇ ਵਰਲਡ 'ਚ, ਉਹ ਗਰੀਬ ਘਰਾਣੇ ਤੋਂ ਤਲਕ ਹੈ ਉਹਨਾਂ ਦਾ, ਉਹ ਅਫੋਰਡ ਹੀ ਨਹੀਂ ਕਰ ਸਕਦੇ ਪਰ ਉਹ ਫੇਰ ਵੀ ਟੌਪ ਤੇ ਨੇ। ਉਹਨਾਂ ਦੀਆਂ ਸਕਿਨ ਕੁਆਲਿਟੀ ਦੇਖੋ, ਉਹਨਾਂ ਦੇ ਮਸਲ ਕੁਆਲਿਟੀ ਵੇਖੋ, ਉਹਨਾਂ ਦੇ ਮਸਲਾਂ ਦੀ ਖੂਬਸੂਰਤੀ ਵੇਖੋ, ਠੀਕ ਹੈ, ਉਹ ਉਹਨਾਂ ਦੀ ਏਜਾਂ ਦੇਖੋ, ਤੇ ਗਰੀਬ ਬੰਦਾ ਹੀ ਕਿਉਂ ਉੱਤੇ ਜਾਂਦਾ ਹੈ, ਇਹ ਤੁਹਾਨੂੰ ਆਪ ਸਮਝਣਾ ਪੈਦਾ। ਬਾਕੀ ਇਹ ਜਿਹੜੇ ਵੀ ਲੂਣ ਚੂਰਨ ਵੇਚ ਰਹੇ ਨੇ ਆਪਣਾ, ਉਹ ਦਿਹਾੜੀਆਂ ਲਾ ਰਹੇ ਨੇ ਤੇ ਲੋਕੀ ਵੇਖ ਰਹੇ ਨੇ, ਕਿਉਂਕਿ ਉਹ ਕਸਟਮਰ ਰੈਡੀ ਹੈਗਾ, ਉਹ ਡੱਬਾ ਵੇਂਦਾ ਹੈ, ਐਡਾ ਖੂਬਸੂਰਤ ਪੈਕ ਕੀਤਾ ਹੁੰਦਾ ਉਹਨਾਂ ਨੇ, ਨਾਲ ਕੁੜੀ ਦੀ ਫੋਟੋ ਹੈ ਜਾਂ ਮੁੰਡੇ ਦੀ ਹੈ, ਜਾਂ ਉਹਨਾਂ ਨੇ ਜਿੰਨੇ ਵੀ ਸਪਾਂਸਰ ਐਥਲੀਟਸ ਨੇ ਹਾਂਜੀ IFBB ਦੇ, ਤੇ ਜੋ ਵੀਟਰ ਕੀ ਕਰਦਾ ਸੀ, ਜੋ ਵੀਟਰ ਦਾ ਵੀ ਇਹੀ ਬਿਜ਼ਨਸ ਸੀ, ਉਹਨੇ ਆਰਨਰ ਨੂੰ ਬੁਲਾਇਆ ਇੱਥੇ, ਉਹਨੂੰ ਖਰਚਾ ਦਿੰਦਾ ਸੀ, ਉਹਨੂੰ ਰੈਸ਼ ਦਿੱਤੀ ਸੀ, ਉਹਨੂੰ $200 ਜਿਹੜਾ ਸੀ ਮੰਥਲੀ ਜਾਂ ਵੀਕਲੀ ਮਿਲਦਾ ਸੀ, ਤੇ ਉਹ ਇੱਥੋਂ ਹੀ ਕਮਾਉਂਦੇ ਸਨ, ਉਹਨਾਂ ਦੀਆਂ ਫੋਟੋਆਂ ਲਾਉਂਦਾ ਸੀ, ਮੈਗਜ਼ੀਨ ਵੇਚਦਾ ਸੀ, ਉਹ ਸਪਲੀਮੈਂਟ ਬਣਾਉਂਦਾ ਸੀ, ਤੇ ਆਰਨਰ ਐ ਖਾ ਰਿਹਾ, ਫਲਾਣਿਆ ਐ ਖਾ ਰਿਹਾ ਢਿੰਗਰਾ, ਤੇ ਉਹ ਚੀਜ਼ਾਂ ਉਹਨਾਂ ਨੇ ਅੱਗੇ ਇਸ ਵਾਸਤੇ ਰੱਖੀਆਂ ਕਿ ਉਹਨਾਂ ਨੂੰ ਬਿਜ਼ਨਸ ਦੀ ਵੀ ਲੋੜ ਸੀ। ਉਹ ਜੋ ਵੀਟਰ ਇੱਕ ਬਿਜ਼ਨਸਮੈਨ ਸੀ, ਉਹ ਬਾਡੀ ਬਿਲਡਰ ਲਾਈਕ, ਜ਼ਾਹਰੀ ਗੱਲ ਉਹਨੇ ਉਥੋਂ ਪੈਸਾ ਕੱਢ ਕੇ ਬਾਡੀ ਬਿਲਡਿੰਗ ਤੇ ਵੀ ਲਾਂਦਾ ਸੀ, ਐਥਲੀਟ ਹਾਂਜੀ ਉਹਨੇ ਬਣਾਏ ਨੇ। ਤੇ ਤੁਸੀਂ ਬਾਹਰ ਵੀ ਰਹੇ ਹੋ ਤੇ ਇੱਥੇ ਵੀ ਤੁਹਾਡਾ ਕਾਫੀ ਅਰਸਾ ਤੁਸੀਂ ਪਾਕਿਸਤਾਨ ਵੀ ਬਾਡੀ ਬਿਲਡਿੰਗ ਕੀਤੀ ਹੈ, ਤੁਸੀਂ ਇਸ ਚੀਜ਼ ਨੂੰ ਕੀ ਨਾਮ ਦਿਓਗੇ ਕਿ ਇੱਥੋਂ ਦੇ ਜਿਹੜੇ ਟ੍ਰੇਨਰ ਹੈ ਜਾਂ ਉਸਤਾਦ ਹੈ ਉਹਨਾਂ ਨੂੰ ਕੀ ਨੌਲੇਜ ਨਹੀਂ ਹੈ ਇਸ ਬਾਰੇ ਕਿ ਉਹਨਾਂ ਨੂੰ ਇਸ ਚੀਜ਼ ਦਾ ਲਾਲਚ ਹੈ ਕਿ ਪੈਸਾ ਬਸ ਆਉਣਾ ਚਾਹੀਦਾ ਹੈ, ਦਿਹਾੜੀ ਲੱਗਣੀ ਚਾਹੀਦੀ ਹੈ ਤੇ ਅਗਲੇ ਨੂੰ ਜੋ ਮਰਜ਼ੀ ਹੋਏ ਉਹਦੇ ਨਾਲ ਕੋਈ ਗਰਜ਼ ਨਹੀਂ ਹੈ। ਇਹ ਦੋਵੇਂ ਚੀਜ਼ਾਂ ਠੀਕ ਨੇ, ਪਰ ਇੱਕ ਚੀਜ਼ ਹੋਰ ਐਡ ਕਰੋ, ਕਸਟਮਰ ਵੀ ਬਹੁਤ ਜਲਦੀ 'ਚ, ਉਹ ਕਹਿੰਦਾ ਮੈਂ ਹੁਣੇ ਆਇਆ, ਮੇਰੇ ਹੁਣੇ 6 ਪੈਕ ਬਣਾ ਦਿਓ, ਕਸਟਮਰ ਉਸ ਉਹ ਤੋਂ ਤੇ ਚਲੋ ਜ਼ਿਆਦਾ ਵੱਧ ਠੀਕ ਜਲਦੀ ਦੇ ਵਿੱਚ ਹੀ ਗਿਆ, ਉਹਦੇ ਹੈ, ਕੋਲ ਨਹੀਂ ਪੈਸੇ ਉਹ ਵੀ ਤੇ ਚਲੋ ਨਹੀਂ। ਠੀਕ ਹੈ, ਮੇਰੀ ਸੁਣੋ ਉਹ ਤੇ ਠੀਕ ਹੈ, ਕਸਟਮਰ ਦੇ ਕਾਲੀ ਇਹ ਚ ਜਦੋਂ ਕੱਲ ਨੂੰ ਕੁਝ ਹੁੰਦਾ ਹੈ
ਤੇ ਕਸਟਮਰ ਦੀ ਐਗਰੀ ਜਦੋਂ ਹੁੰਦਾ ਜਦੋਂ ਉਹਦੀ ਇਸ ਚੀਜ਼ ਨੂੰ ਐਕਸੈਪਟ ਕਰਨ ਦੇ ਨਾਲ ਹੀ ਟ੍ਰੇਨਰ ਜਾਂ ਕੋਚ ਟੀਚਰ ਉਸ ਚੀਜ਼ ਨੂੰ ਪ੍ਰੋਸੈਸ ਨੂੰ ਸ਼ੁਰੂ ਕਰਦਾ ਹੈ। ਕੱਲ ਨੂੰ ਅਗਰ ਕੁਛ ਹੁੰਦਾ ਹੈ ਮਤਲਬ ਕਿ ਕੋਈ ਵੀ ਉਹਨੂੰ ਹੈਪਨ ਹੋ ਜਾਂਦਾ ਉਹਦੇ ਨਾਲ ਜਾਂ ਕੋਈ ਵੀ ਉਹਨੂੰ ਬਿਮਾਰੀ ਹੋ ਜਾਂਦੀ ਹੈ ਕੋਈ ਕਿਸਮ ਦੀ, ਤੇ ਉਹ ਫਿਰ ਬਲੇਮ ਟੀਚਰ ਨੂੰ ਜਾਂ ਕੋਚ ਨੂੰ ਕਿਉਂ ਕਰਦੇ ਫਿਰ ਅਗਰ ਇਸ ਤਰਫ ਆਈਏ ਤੇ। ਬਾਜ਼ ਕੇਸਾਂ ਦੇ ਵਿੱਚ ਨਹੀਂ ਦੱਸਿਆ ਜਾਂਦਾ, ਉਹ ਗੱਲ ਠੀਕ ਹੈ। ਤੇ ਬਾਜ਼ ਕੇਸਾਂ ਦੇ ਵਿੱਚ ਜਿਹੜਾ ਹੈ ਨਾ, ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਕੀ ਯੂਜ਼ ਕਰ ਰਹੇ ਹਾਂ, ਪਰ ਉਹ ਕਹਿੰਦੇ ਨੇ ਇਸਕਾ ਸਾਈਡ ਇਫੈਕਟ ਨਾ ਹੋ। ਮੈਨੂੰ ਕਈ ਬੰਦੇ ਫੋਨ ਕਰਦੇ ਨੇ, ਮੈਸੇਜ ਕਰਦੇ ਨੇ, ਕੋਈ ਇਸ ਤਰ੍ਹਾਂ ਦੀ ਚੀਜ਼ ਬਤਾਏ ਜਿਸਕਾ ਸਾਈਡ ਇਫੈਕਟ ਨਾ ਹੋ। ਤੇ ਮੈਂ ਥੱਲੇ ਲਿਖ ਦੇਣਾ, ਨਹੀਂ ਮੇਰੇ ਪਾਸ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈ ਜਿਸਕਾ ਸਾਈਡ ਇਫੈਕਟ ਨਾ ਹੋ। ਤੋ ਬਲੇਮ ਇਸੇ ਵਾਸਤੇ ਕਰਦੇ ਨੇ, ਉਹਨਾਂ ਨੂੰ ਵੀ ਟੀਚਰਾਂ ਨੂੰ ਵੀ ਲਾਲਚ ਹੁੰਦੀ ਹੈ, ਕੋਚਾਂ ਨੂੰ ਵੀ ਲਾਲਚ ਹੁੰਦੀ ਹੈ, ਉਹਨਾਂ ਨੂੰ ਪੈਸੇ ਬਣਾਉਣੇ ਨੇ। ਅਗਰ ਉਹ ਉਹਦੇ ਕੋਲ ਨਹੀਂ ਖਲੋਏਗਾ ਤਾਂ ਕਿਸੇ ਹੋਰ ਕੋਲ ਚਲਾ ਜਾਏਗਾ। ਤੁਹਾਡੇ ਜਿਮ ਦੇ हाँ ਵਿੱਚ बिल्कुल ਤਿੰਨ ਕੋਚ ਨੇ, ਤੁਸੀਂ ਮਨਾ ਕਰ ਦਿਓ ਉਹਦੇ, ਉਹ ਸਰ ਐਸਨ ਕੋਲ ਚਲਾ ਜਾਏਗਾ, ਸਰ ਕਮਲ ਕੋਲ बिल्कुल ਚਲਾ ਜਾਏਗਾ, ਸਰ ਫਰਹਾਨ ਕੋਲ ਚਲਾ ਜਾਏਗਾ। बिल्कुल ਜੋ ਦਿਮਾਗੀ ਤੌਰ ਤੇ ਰੈਡੀ ਨੇ। ਹਾਂ, ਕੁਛ ਕੇਸਾਂ ਦੇ ਵਿੱਚ ਕਹਿ ਸਕਦੇ ਹੋ ਕਿ ਕਸਟਮਰ ਨੂੰ ਨਹੀਂ ਪਤਾ ਹੁੰਦਾ ਕਿ ਉਹ ਕੀ ਯੂਜ਼ ਕਰ ਰਿਹਾ ਹੈ, ਪਰ ਹੁਣ ਤੇ ਇਸ ਟਾਈਮ ਤੇ ਸਾਰਿਆਂ ਨੂੰ ਪਤਾ ਹੈ। ਇਸ ਟਾਈਮ ਮੋਬਾਈਲ, ਇੰਨਾ ਮੋਬਾਈਲ 'ਚ ਇੰਨੀ ਕੁ ਇਨਫੋਰਮੇਸ਼ਨ ਆ ਚੁੱਕੀ ਹੈ ਕਿ ਜਿਹੜੇ ਸਟੂਡੈਂਟ ਨੇ ਉਹ ਟੀਚਰਾਂ ਨੂੰ ਦੱਸ ਰਹੇ ਹੁੰਦੇ ਨੇ ਕਿ ਇਹ ਵਾਲੀ ਗੋਲੀ ਟੀਕਾ ਲਵੋ, ਇਹ ਖਾਓ, ਤੁਹਾਡੇ ਮਸਲ ਬਣਨ ਦੇ। ਮੈਂ ਜਿਹੜੀ ਕਾਨਫਰੰਸ ਵਿੱਚ ਹੈ ਸਾਂ ਉਮਰ ਭਾਈ, ਮੈਂ ਉੱਥੇ ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਸਟੀਰੋਇਡ ਜਿਹੜਾ ਸਟੱਫ ਹੈਗਾ ਇਹ ਡਿਫਰੈਂਸ ਪਹਿਲੇ ਹੁੰਦਾ ਸੀ ਇੱਕ ਦੋ ਕੰਪਨੀਆਂ ਜਿਹੜੇ ਆਪਣੀ ਡਿਟੇਲ ਨਹੀਂ ਸੀ ਦਿੰਦੀ, ਸਿਰਫ ਔਰ ਸਿਰਫ ਆਪਣੇ ਕੋਚਸ ਨੂੰ ਦਿੰਦੀ ਸੀ ਜਾਂ ਪਰਸਨਲ ਜਿਹੜੇ ਹੁੰਦੇ ਸੀ ਉਹਨਾਂ ਦੇ ਕੰਪਨੀਜ਼ ਦੇ ਜੋ ਕੋਈ ਖਾਸ ਬੰਦੇ ਉਹਨਾਂ ਨੂੰ ਸਿਰਫ ਇਹ ਚੀਜ਼ ਪ੍ਰੋਵਾਈਡ ਕੀਤੀ ਜਾਂਦੀ ਸੀ ਸਟੱਫ ਵਗੈਰਾ, ਤੇ ਕਹਿੰਦੇ ਹੁਣ ਇੰਨੀ ਕੁ ਜ਼ਿਆਦਾ ਆਮ ਹੋ ਚੁੱਕੀ ਹੈ ਕਿ ਹਰ ਕੰਪਨੀ ਹੈ ਤਰ੍ਹਾਂ ਤਰ੍ਹਾਂ ਦੀ ਆ ਗਈ ਹੈ ਤੇ ਉਹ ਹਰ ਕਿਸੇ ਨੂੰ ਆਮ ਕਰ ਦਿੱਤਾ ਗਿਆ ਹੈ, ਤੇ ਉਹਦੇ ਤੇ ਕੰਪਨੀਆਂ ਹੁਣ ਸਾਡੇ ਬੋਡੀ ਦੇ ਉੱਤੇ ਪਹਿਲੇ ਹੁੰਦਾ ਸੀ ਐਨੀਮਲਸ ਦੇ ਤਜਰਬਾ ਕਰਦੇ ਸੀ, ਹੁਣ ਸਾਡੀ ਬੋਡੀ ਦੇ ਤਜਰਬਾ ਕੀਤਾ ਜਾਂਦਾ ਹੈ ਕਿ ਚਲੋ ਇਹ ਚੀਜ਼ ਇਹਦਾ ਰਿਜ਼ਲਟ ਨਹੀਂ ਆਇਆ ਇਹਨੂੰ ਬੰਦ ਕਰ ਦਿਓ, ਇਹ ਚੀਜ਼ ਦਾ ਰਿਜ਼ਲਟ ਆ ਗਿਆ ਇਹਦੇ ਕੀ ਇਫੈਕਟ ਆਏ ਵੇ ਕੀ ਇਹਦੇ ਕੀ ਨਾਲ ਇਹਦੇ ਵੀ ਐਡਵਾਂਟੇਜਸ ਆਏ ਵੇ ਇਹਨੂੰ ਮਾਰਕੀਟ ਵਿੱਚ ਉੱਤੇ ਕਰ ਦਿੱਤਾ ਹੈ। ਇਸ ਤਰ੍ਹਾਂ ਹੀ ਸੇਮ ਸਪਲੀਮੈਂਟ ਦੀ ਤਰਫ ਵੀ ਆਉਂਦੇ ਵੇ ਤੇ ਸੇਮ ਇਸ ਤਰ੍ਹਾਂ ਹੀ ਉਹ ਕਹਿੰਦੇ ਵੇ ਕਿ ਇਸ ਤੋਂ ਜ਼ਿਆਦਾ ਹੁਣ ਸਟੀਰੋਇਡ ਦੀ ਤਰਫ ਆਉਂਦੇ ਵੇ, ਤੇ ਇਹ ਸਾਡੇ ਤਿੰਨ ਪਾਕਿਸਤਾਨ ਵਿੱਚ ਵੀ ਕਿਉਂ ਇੰਨਾ ਤਜਰਬਾ ਕੀਤਾ ਜਾ ਰਿਹਾ ਹੈ? ਯਾਰ, ਇਹ ਪੂਰੇ ਪਾਕਿਸਤਾਨ 'ਚ ਨਹੀਂ ਹੁੰਦਾ, ਪੂਰੀ ਦੁਨੀਆ 'ਚ ਇਸੇ ਤਰ੍ਹਾਂ। ਇਹਨਾਂ ਦੇ ਯੂਜ਼ਰ ਪਾਕਿਸਤਾਨ ਤੋਂ ਜ਼ਿਆਦਾ ਦੂਜੇ ਮੁਲਕਾਂ ਦੇ ਵਿੱਚ ਹੈਗੇ ਨੇ, ਤੁਹਾਡੀ ਇਨਫੋਰਮੇਸ਼ਨ ਗਲਤ ਹੈਗੀ। ਦੂਸਰਾ, ਅੱਛਾ ਹੁਣ ਜਿਹੜਾ ਦੁਨੀਆ ਨਾ ਗਲੋਬਲ ਵਿਲੇਜ ਬਣ ਚੁੱਕੀ ਹੈ, ਇੱਕ ਛੋਟਾ ਜਿਹਾ ਸ਼ਹਿਰ ਬਣ ਚੁੱਕਿਆ ਹੈ, ਹੁਣ ਇਨਫੋਰਮੇਸ਼ਨ ਅੱਛਾ ਦਾ ਸਲਾਬ ਆ ਚੁੱਕਿਆ ਹੈ, ਹਰ ਬੰਦੇ ਨੂੰ ਪਤਾ ਹੈ। ਪਹਿਲੇ ਲੋਕਾਂ ਨੂੰ ਇੰਨੀਆਂ ਚੀਜ਼ਾਂ ਦਾ ਨਹੀਂ ਸੀ ਪਤਾ ਹੁੰਦਾ, ਪਹਿਲੇ ਦੇ ਤਲੀਮ ਹਾਸਲ ਕੋ ਨਹੀਂ ਸੀ ਲੋਕੀ ਕਰਦੇ, ਉਹਨਾਂ ਨੂੰ ਸ਼ਾਊਰ ਕੋ ਨਹੀਂ ਸੀ, ਲੁੱਕ ਛੁੱਪ ਕੇ ਕਰਦੇ ਸਨ। ਅਗਰ ਕੋਈ ਵੀ ਇਸ ਤਰ੍ਹਾਂ ਦਾ ਮਾਮਲਾ ਹੁੰਦਾ ਸੀ ਨਾ, ਤੇ ਲੁੱਕ ਕੇ ਅੱਛਾ ਕਰਦੇ ਸਨ, ਹੁਣ ਖੁੱਲੇ ਆਮ ਕਰਦੇ ਨੇ। ਉਹ ਕਹਿੰਦੇ ਨੇ ਅਸੀਂ ਇੰਜ ਇੰਜ ਕਰਨਾ ਹੈ ਤੇ ਇਸ ਤਰ੍ਹਾਂ ਕਰਨਾ ਹੈ। ਪਹਿਲੇ ਪਹਿਲੇ ਵੀ ਚੀਜ਼ਾਂ ਵਿਕਦੀਆਂ ਸਨ, ਪਹਿਲੇ ਵੀ ਬਣਦੀਆਂ ਸਨ, ਇਹ ਅੱਜ ਦੀਆਂ ਨਹੀਂ ਅੱਛਾ ਬਣੀਆਂ। ਇਹ ਹੁਣ ਇਹ ਕੰਮ ਸ਼ੁਰੂ ਨਹੀਂ ਆ, ਹੁਣ ਇਹ ਹੈਗਾ ਵੀ ਕਿ ਹਰ ਬੰਦੇ ਨੂੰ ਪਤਾ ਹੈ, ਛੋਟੇ ਤੋਂ ਲੈ ਕੇ ਵੱਡੇ ਤੀਕਰ ਨੂੰ ਪਤਾ ਹੈ। ਤੁਹਾਡੀ ਏਜ ਮੇਰੇ ਖਿਆਲ ਨਾਲ 25-26 ਹੋਣੀ ਹੈ, ਤੁਹਾਨੂੰ ਵੀ ਪਤਾ ਹੈ ਹਾਂ ਜੀ ਬਿਲਕੁਲ ਕਿ ਜੀ ਸਟੀਰੋਇਡ ਕੀ ਹੈ। ਪਹਿਲੇ ਲੋਕਾਂ ਨੂੰ ਸਾਰੀ ਜ਼ਿੰਦਗੀ ਗੇਮ ਕਰਦੇ ਮਰ ਜਾਂਦੇ ਸਨ, ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਸਟੀਰੋਇਡ ਕੀ ਹੁੰਦਾ ਹੈ। ਹੁਣ ਤੇ ਇੱਕੇ ਬਿਲਕੁਲ ਇੱਕੇ ਬੰਦੇ ਨੂੰ ਪਤਾ ਹੈ, ਇਨਫੋਰਮੇਸ਼ਨ ਬਹੁਤ ਜ਼ਿਆਦਾ ਹੋਈ ਹੈ। ਕੰਪਨੀਆਂ ਪਹਿਲੇ ਵੀ ਉਦੋਂ ਵੀ ਇੰਨੀਆਂ ਹੀ ਸਨ। ਤੇ ਸੈਮੀਨਾਰ ਦੇ ਵਿੱਚ ਤੁਸੀਂ ਜਿਹੜਾ ਅਟੈਂਡ ਕਰਕੇ ਆਓ, ਠੀਕ ਹੈ, ਸਿੱਖਣ ਨੂੰ ਮਿਲਦਾ ਹੈ ਬੜਾ ਬੜਾ ਕੁਝ, ਪਰ ਜਿਹੜਾ ਨਾ, ਤੁਸੀਂ ਅਗਰ ਹਰ ਐਂਗਲ ਨੂੰ ਦੇਖੋ ਨਾ, ਤੁਹਾਨੂੰ ਨਵੀਆਂ ਚੀਜ਼ਾਂ ਮਿਲਦੀਆਂ। ਹੁਣ ਯੂਜ਼ਰ ਬਹੁਤੇ ਹੋ ਗਏ ਨੇ, ਕਿਉਂਕਿ ਪਹਿਲੇ ਸੋਸ਼ਲ ਮੀਡੀਆ ਨਹੀਂ ਸੀ, ਹਾਂ ਜੀ ਸਲਮਾਨ ਖਾਨ ਪਹਿਲੇ ਨਹੀਂ ਸੀ ਗਾ, ਫਿਰ ਸਲਮਾਨ ਖਾਨ ਆਇਆ, ਕੈਨੇਡਾ ਆਇਆ, ਆਨੰਦ ਨੇ ਆ ਕੇ ਰਿਵਾਜ ਪਾਇਆ ਸਿਕਸ ਪੈਕ ਹੀਰੋਜ਼। ਫਿਰ ਉਸ ਬਾਅਦ ਸਲਮਾਨ ਖਾਨ, ਰਿਤਿਕ ਰੋਸ਼ਨ, ਹੁਣ ਜਿਹੜਾ ਵੇ ਲੋ ਜਿਹੜਾ ਹੀਰੋ ਆ ਰਿਹਾ, ਉਹ ਸਿਕਸ ਪੈਕ ਬਣਾ ਕੇ ਆ ਰਿਹਾ। ਤੇ ਬਿਲਕੁਲ ਉਹ ਮੁੰਡਿਆਂ ਨੂੰ ਲੱਗਦਾ ਹੈ ਕਿ ਹੀਰੋ ਇੰਜ ਦੇ ਹੁੰਦੇ ਨੇ ਜਿਨ੍ਹਾਂ ਨਾਲ ਸੋਹਣੀਆਂ ਸੋਹਣੀਆਂ ਕੁੜੀਆਂ ਫਸਦੀਆਂ, ਤੇ ਉਹ ਉਹਨਾਂ ਦੀ ਵੀ ਗਲਤ ਫਹਿਮੀ ਹੈ।
ठीक, मतलब कि यह साढ़े सिर्फ पाकिस्तान च नहीं है, पूरी वर्ल्ड के विच यह चीज नू ज्यादा प्रेफर किया जा रहा है। देखो पाकिस्तान दे नंबर ही बड़े थोड़े ने, दूजे मुल्कां च चीजां बहुत ज्यादा सस्तियां ने, आराम नाल तुहानूं मिल जांदियां ने, ते अच्छा दूजे मुल्कां च ज्यादा ए गंदे गए बनिस्बत पाकिस्तान दे। ਇੱਥੇ ਦੇ ਡਿਸਟ੍ਰੀਬਿਊਟਰ ਵੀ ਬਹੁਤ ਹਾਈ ਲੈਵਲ ਦੇ ਵੇ, ਬ੍ਰੋਕਰ ਵੀ ਬੈਠੇ ਵੇ, ਲੇਕਿਨ ਇਹ ਚੀਜ਼ ਸਮਝ ਨਹੀਂ ਆਉਂਦੀ ਕਿ ਕੋਈ ਕਹਿੰਦਾ ਹੈ 2 ਨੰਬਰ ਹੈ, ਕੋਈ ਕਹਿੰਦਾ ਹੈ 1 ਨੰਬਰ ਹੈ। ਇਹ ਚੀਜ਼ ਦਾ ਕੋਈ ਟ੍ਰੈਂਡ ਨਹੀਂ ਪਾਇਆ ਹੈਗਾ, ਜਿਹਦਾ ਜਿਹਦੇ ਕੋਲ ਚੀਜ਼ ਹੈ ਉਹ ਕਹਿੰਦਾ ਮੇਰੀ 1 ਨੰਬਰ ਹੈ, हाँ ਜਿਹਦਾ यार ਕਿ जिन्हें भी चीज वेचनी उन्हें कहना मेरी 1 नंबर है, कोई कहना मेरे को 2 नंबर है चीज। ना मैनू भी बिल्कुल अज भी नहीं। फोन करके कहने भाई अमरीका जो सानू स्टाफ मंगा दियो, उन्होंने भी मैं यही कहना कि भाई जान पूरे दुनिया के अंडरग्राउंड बंद है, होम लैब दे विच सारा स्टीरॉयड बंद है, कोई भी अच्छा मल्टीनेशनल कंपनी जड़ी है स्टीरॉयड नहीं बेचती सिवाय डॉक्टर दी रसीद ते। इना महदूद जिमें अंधा तुन तुहानू लभदा है उवें नहीं मिलदा हैगा। ठीक, ये अंडर द टेबल है घरां दे विच बंद है, किंदे च लून बोता पै गया, किसे च पानी घट पै गया, वो फिर रब्बो आई जंज लग गया कि कोई किसे नू फोड़ा निकल आंदा है, किसे नू कह लो कि हाल सही असर हो जाता है। ये तो होम लैब ने सारिया घरां दे विच बंद है, ना पता है सैनिटाइज होइयां ने, लैब किड्डी साफ सुथरी है, बाटल दी क्वालिटी की है, किंदे विच किन्ना मकदार जा रही है, उत्ते थले ते नहीं हो रहा, फिर उन्हों पैकिंग किवें कीती जा रही है, फिर पैकिंग करके उन्हों केड़े टेंपरेचर च रखना है, ते अगो लैब तो अगर तुसी स्टोर तक डिलीवर करना है वो किवें डिलीवर करना है, ते उस तो बाद स्टोर तो कस्टमर तक किवें पहुंचाना है, उनका टेम्परेचर किन्ना होना चाहिए है, इन्हां चीजा का ख्याल नहीं रखते है होम लैब वाले, तो जाते जाते जहर बन जाता है या पैक होते होते जहर बन जाता, तो अल्लाह लो ही तुम लाई जा रहे हो तो तुम फायदे हो ही आ रहे ने, असि भी लाए ने। ਤੇ ਇਹ ਜਿਹੜੇ ਬ੍ਰਾਂਡ ਵਾਲੇ ਬੰਦੇ ਹੋਣਗੇ ਤੇ ਫਿਰ ਉਹ ਤੇ ਬਹੁਤ ਕੋਸਟਲੀ ਹੋਣਗੇ, ਬਹੁਤ ਜ਼ਾਹਰੀ ਗੱਲ ਐਕਸਪੈਂਸਿਵ ਹੋਣਗੇ, ਇਹਦਾ ਤੇ ਜਵਾਬ ਉਹਦੇ ਇਹੀ ਮੈਂ, ਕਸਟਮਰ ਵੀ ਲਿਮਿਟਿਡ ਹੋਣਗੇ। ਤੁਸੀਂ ਬਾਹਰ ਦੇ ਮੁਲਕਾਂ ਚ ਮੈਡੀਕਲ ਕਿਉਂ ਮਹਿੰਗਾ ਹੈਗਾ, ਤੁਸੀਂ ਆਪਣੇ ਜਿੰਨੇ ਵੀ ਰਿਸ਼ਤੇਦਾਰ ਨੇ ਜਿਹੜੇ ਸਪੈਸ਼ਲੀ ਯੂਰਪ ਕੰਟਰੀ ਚ ਤੇ ਗਲਫ ਚ ਰਹਿੰਦੇ ਨੇ ਉਹਨਾਂ ਨੂੰ ਪੁੱਛੋ ਹਾਂ ਮੈਡੀਕਲ ਕਿੱਡਾ ਮਹਿੰਗਾ ਹੈ, ਅੱਛਾ, ਤੁਹਾਨੂੰ ਲੱਗ ਪਤਾ ਜਾਏਗਾ। ਮਤਲਬ ਫਿਰ ਉਹਨਾਂ ਦੇ ਕਲਾਇੰਟ ਵੀ, ਉਹਨਾਂ ਦੇ ਜਿਹੜੇ ਕਸਟਮਰ ਹੈ ਉਹ ਫਿਰ ਲਿਮਿਟਿਡ ਹੈਗੇ ਵੇ ਜ਼ਿਆਦਾ, ਯਾਰ ਉਹ ਮਤਲਬ ਮਿਲਦੇ ਕਿ ਮਲਟੀਨੈਸ਼ਨਲ ਕੰਪਨੀਆਂ ਐਵੇਂ ਦਿੰਦੀਆਂ ਹੀ ਨਹੀਂ ਹੈਗੀਆਂ, ਅੱਛਾ। ਮਲਟੀਨੈਸ਼ਨਲ ਕੰਪਨੀਆਂ ਜਿ ਦਿੰਦੀਆਂ ਹੀ ਨਹੀਂ ਇੰਜੈਕਸ਼ਨ ਦੇਖੀਏ ਕਿ ਇਹੋ। ਮਲਟੀਨੈਸ਼ਨਲ ਜਿਹੜਾ ਹੈਵੇ ਤੇ ਉਹਦਾ ਵੀ ਫਿਰ ਸਾਈਡ ਇਫੈਕਟ ਹੈਗੇ ਵੇ। ਯਾਰ ਉਹ ਬਿਮਾਰੀਆਂ ਦੇ ਖਿਲਾਫ ਮੈਡੀਸਨ ਬਣਾਉਂਦੇ ਨੇ, ਉਹ ਬਾਡੀ ਬਿਲਡਰਾਂ ਦੇ ਆਸੇ ਨਹੀਂ ਮੈਡੀਸਨ ਬਣਾਉਂਦੇ, ਅੱਛਾ ਸਹੀ ਹੈ। ਡੈਨਾਬੋਲ ਦੇ ਉੱਤੇ ਮੈਂ ਵੀਡੀਓ ਬਣਾ ਕੇ ਰੱਖੀ ਹੈ, ਡੈਨਾਬੋਲ ਉਹਨਾਂ ਲੋਕਾਂ ਸੇ ਉਹਨਾਂ ਨੂੰ ਦਿੱਤੀ ਜਾਂਦੀ ਸੀ ਜਿਨ੍ਹਾਂ ਦੀ ਸਕਿਨ ਜਲ ਜਾਂਦੀ ਸੀ ਤੇ ਉਹ ਮਸਲ ਜਿਹੜੇ ਖੋਖਲਾਪਨ ਹੋਣਾ ਸ਼ੁਰੂ ਹੋ ਜਾਂਦਾ, ਉਹਨਾਂ ਦੀ ਰੋਕਥਾਮ ਦੇ ਵਿੱਚ ਡੈਨਾਬੋਲ ਯੂਜ਼ ਹੁੰਦੀ ਸੀ, ਤੇ ਬਾਡੀ ਬਿਲਡਰਾਂ ਨੂੰ ਪਤਾ ਲੱਗ ਗਿਆ, ਇਹਨਾਂ ਨੇ ਵੀ ਖਾਣੀਆਂ ਸ਼ੁਰੂ ਕਰਤੀਆਂ। ਬਾਡੀ ਬਿਲਡਰ ਨੇ ਉਹਨੂੰ ਕਿ ਨਾ, ਬਾਡੀ ਬਿਲਡਰ ਨੇ ਉਲਟਾ ਉਹਨੂੰ ਆਪਣੀ ਤਰਫ ਕਿ ਨਾ ਯੂਜ਼ ਕਰਨਾ ਸ਼ੁਰੂ ਕਰ ਦਿਆ ਕਿ ਮੇਰਾ ਮਸਲ ਕੋਈ ਇਨਕਰੀਜ਼ ਕਰੇਗਾ। ਹਾਂ ਕੋਈ ਫਾਰ ਐਗਜ਼ਾਮਪਲ ਇੰਜ ਹੋਇਆ ਹੋਣਾ ਨਾ, ਕੋਈ ਸਾ ਬਾਡੀ ਬਿਲਡਰ ਕੋਈ ਸੜ ਗਿਆ ਹੋਣਾ ਠੀਕ ਹੈ, ਤੇ ਡਾਕਟਰ ਨੇ ਉਹਨੂੰ ਰეკਮੈਂਡ ਕਰਤੀ, ਉਹ ਖਾ ਕੇ ਉਹਨੂੰ ਰਿਜ਼ਲਟ ਅੱਛੇ ਆਣੇ ਸ਼ੁਰੂ ਹੋਤੇ, ਉਹਨੇ ਕੰਟੀਨਿਊ ਰੱਖੀ, ਫਿਰ ਅੱਗੋਂ ਲੋਕਾਂ ਨੂੰ ਵੀ ਦੱਸਣੀ ਸ਼ੁਰੂ ਕਰਦੀ ਐਨਾਬੋਲ ਖਾਓ ਡੈਨਾਬੋਲ ਖਾਓ, ਤੇ ਇਹ ਐਨਜੀ ਹੈ ਜਾਂ ਡਾਕਟਰ ਵੀ ਰეკਮੈਂਡ ਕਰਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਦੇ ਫਾਇਦੇ ਤੇ ਨੁਕਸਾਨ ਤੇ ਇਹਨਾਂ ਨੂੰ ਕਿੱਥੇ ਕਿੱਥੇ ਯੂਜ਼ ਕੀਤਾ ਜਾ ਸਕਦਾ ਹੈ। ਉਹਦੇ ਲਿਮਿਟਿਡ ਦੱਸ ਦੇਵੇ ਨਾ, ਤੁਹਾਡੇ ਅਗਰ ਕੋਈ ਬਿਮਾਰੀ ਹੈ, ਕੋਈ ਤੁਹਾਨੂੰ ਕਿਸੇ ਚੀਜ਼ ਦਾ ਕੋਈ ਹੈਪਨ ਹੋ ਗਿਆ ਤੇ ਉਹਦੇ ਵਾਸਤੇ ਕਰਵਾਣਗੇ ਨਾ ਯੂਜ਼। यार अल्लाह ने हर बंदे नु ज़हन दिता है, वो किथे भी ला सकदे नु, हुण वेखो न्यूट्रिशन साडे दे छाए ने बॉडी बिल्डिंग दे उत्ते ठीक है, हुण जेड़ा पार्ट एंड दे वे, क्योंकि गजा जिन्नी मर्जी खा लो उन्होंने ताकत ही देनी है, उन्होंने तुहाने मसल नहीं वधाने, हुण न्यूट्रिशन सब तो उत्ते पहले नंबर ते आ गए ने, इसे वजह तो के
ਇੱਕ ਤੇ ਉਹ ਜ਼ਹੀਨ ਨੇ, ਉਹਨਾਂ ਨੂੰ ਮਾਰਕੀਟਿੰਗ ਕਰਨੀ ਆਉਂਦੀ ਹੈ, ਉਹਨਾਂ ਨੂੰ ਆਪਣੀ ਗੱਲ ਮਨਵਾਣੀ ਆਉਂਦੀ ਹੈ, ਠੀਕ ਹੈ, ਅੱਛਾ ਉਹਨਾਂ ਨੂੰ ਐਕਸਪਲੇਨ ਕਰਨਾ ਆਉਂਦਾ ਹੈ, ਸਪੀਕਿੰਗ ਸਕਿੱਲ ਹੈਗੇ ਨੇ ਉਹਨਾਂ ਕੋਲ, ਤੇ ਜਿਹੜਾ ਮਿਹਨਤ ਵਾਲਾ ਪਾਰਟ ਹੈ ਉਹ ਅਸੀਂ ਭੁੱਲ ਜਾਂਦੇ ਹਾਂ। ਅੱਛਾ ਇਸੇ ਤਰ੍ਹਾਂ ਡਾਕਟਰਾਂ ਦੇ ਵਿੱਚ ਵੀ ਇੰਟੈਲੀਜੈਂਟ ਲੋਕ ਐ ਨੇ ਜਿਹੜੇ ਬਹਿੰਦੇ ਨੇ ਕਿ ਅਸੀਂ ਜਿਹੜੇ ਪੈਸਾ ਕਿਵੇਂ ਬਣਾ ਸਕਦੇ ਹਾਂ, ਕਿਸ ਕਿਸ ਤਰ੍ਹਾਂ ਐਡਵਰਟਾਈਜ਼ਮੈਂਟ ਕਰ ਸਕਦੇ ਹਾਂ। ਲੈਬ ਵਾਲੇ ਜ਼ਾਹਰੀ ਗੱਲ ਹੈ, ਹੁਣ ਜਿਸ ਬੰਦੇ ਨੇ ਲੈਬ ਬਣਾਈ ਹੁੰਦਾ ਤੇ ਉਹ ਤੇ ਚਾਹੇਦਾ ਕਿ ਮੇਰੀ ਡਿਸਪਲਿਨ ਪੂਰੀ ਦੁਨੀਆ ਖਾਵੇ, ਅਗਰ ਮਹੀਨੇ ਇੱਕ ਦਿਨ ਚ ਇੱਕ ਖਾ ਰਿਹਾ ਤੇ ਉਹ ਚਾਹੇਦਾ ਡੇਲੀ 10-10 ਬੰਦਾ ਖਾਵੇ ਇੱਕੋ ਹੀ ਗੋਲੀਆਂ। ਹੁਣ ਉਹ ਬਿਲਕੁਲ ਕਫਨ ਵੇਚਣ ਵਾਲਾ ਬੰਦਾ ਹੈ, ਉਹ ਤੇ ਦਵਾਈ ਐ ਹੀ ਕਰੇ ਦੇਣਾ, ਭਾਈ ਕੋਈ ਮਰੇ ਤੇ ਮੇਰਾ ਕਫਨ ਵੇਚੇ, ਮੇਰੇ ਬੱਚਿਆਂ ਦਾ ਰੋਜ਼ੀ ਰੋਟੀ ਚੱਲੇ। ਉਹਨੇ ਥੋੜੀ ਕਹਿਣਾ ਕਿ ਯਾ ਅੱਲਾ ਸਾਰਿਆਂ ਦੀ ਲੰਬੀ ਜ਼ਿੰਦਗੀ ਕਰ। ਇਹ ਬਿਲਕੁਲ ਤੁਸੀਂ ਗੱਲ ਸਹੀ ਕਰ ਰਹੇ ਜੇ, ਲੇਕਿਨ ਇਹ ਤੇ ਫਿਰ ਕਾਰੋਬਾਰੀ ਫੀਲਡ ਆ ਗਈ ਨਾ, ਇਨਸਾਨੀਅਤ ਤੇ ਨਾ ਆਈ ਕਿਸੇ ਦੇ ਵਿੱਚ। ਤੁਹਾਨੂੰ ਸਮਝਣੀ ਚਾਹੀਦੀ ਨਾ, ਇਨਸਾਨੀਅਤ ਵਾਲੇ ਬੰਦੇ ਕੋ ਤੁਸੀਂ ਉਹ ਆਪ ਨਹੀਂ ਨਾ ਖਲੋਂਦੇ, ਉਹ ਤੁਸੀਂ ਕਹਿੰਦੇ ਬੜਾ ਹੋ ਯਾਰ ਹੈ ਕਿ ਇੱਥੇ ਟਾਈਮ ਨਸੀਹਤਾਂ ਕਰਦਾ ਰਹਿੰਦਾ, ਅੱਛਾ ਤੁਸੀਂ ਆਪ ਆਪਣਾ ਬੇੜਾ ਗਰਕ ਕਰ ਰਹੇ ਹੋ ਸਾਰੇ। ਮਤਲਬ ਸਾਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਅਸੀਂ ਫੇਰ ਕਹਿ ਰਹੇ, ਅਸੀਂ ਅੱਖਾਂ ਬੰਦ ਕੀਤੀਆਂ ਐ, ਜਿਵੇਂ ਕਬੂਤਰ ਆਪਣੀ ਅੱਖ ਬੰਦ ਕਰ ਲੈਂਦਾ ਹੈ ਕਿ ਬਿੱਲੀ ਮੈਨੂੰ ਨਹੀਂ ਫੜੇਗੀ। ਉੜੀ ਚਾਹੀਦਾ।